ਉਹਦੇ ਸਰ ਤੇ ਜ਼ਖਮ ਆਏ ਸੀ ਉਹ ਜ਼ਖਮਾਂ ਦੀ ਕੀ ਹਾਲਤ ਹੈ ਇਸ ਟਾਈਮ ਕੀ ਡਾਕਟਰਾਂ ਨੇ ਕੀ ਟ੍ਰੀਟਮੈਂਟ ਕੀਤਾ ਟ੍ਰੀਟਮੈਂਟ ਕੀਤਾ ਪਰਸੋਂ ਉਹਨਾਂ ਨਾਲ ਸਫਾਈ ਕੀਤੀ ਬਹੁਤ ਕਿਆਰੇ ਕੀੜੇ ਨਿਕਲੇ ਨੂੰ ਜਰਾ ਬਹੁਤ ਪੀਕ ਵੀ ਬਹੁਤ ਨਿਕਲੀ ਕਿਆਰੇ ਪਿੱਛੇ ਸੇ ਵੀ ਸਾਰੀ ਪੀਕ ਨਾਲ ਭਰਿਆ ਸੀ ਉਹ ਬਹੁਤ ਉਹ ਖੁਦ ਕਹਿੰਦੇ ਨੇ ਇਤਨੀ ਪੀਕ ਨਿਕਲੀ ਕਿ ਉਹ ਦੇਖਿਆ ਨਹੀਂ ਜਾਂਦਾ ਸੀ ਡਾਕਟਰ ਵੀ ਕਹਿੰਦੇ ਉਹਦੇ ਟਾਈਮ ਸਾਹ ਬੰਦ ਹੋ ਜਾਂਦਾ ਕਿਸੇ ਟਾਈਮ ਕੁਛ ਹੋ ਜਾਂਦਾ ਦੋਨੋਂ ਨਾ ਮੀਆਂ ਬੀਵੀ ਨੇ ਬੈਠ ਕੇ ਦੋਨੋਂ ਫਿਰ ਡੰਡੇ ਵੀ ਰੋਜ਼ਾਨਾ ਮਾਰਦੇ ਰਹਿਣ ਰੋਜ਼ਾਨਾ ਡੈਲੀ ਇੱਕ ਦਿਨ ਹੀ ਨਾਗਾ ਪੈਣ ਫਿਰ ਦੰਦ ਵੀ ਉਹ ਚਮਚਿਆਂ ਨਾਲ ਤੋੜੇ ਇਹ ਜਗ੍ਹਾ ਵੀ ਸਾਰੇ ਡੰਡੇ ਸੋਟੇ ਜੋ ਉਸ ਦਰਾਨੀ ਨੂੰ ਮਿਲਿਆ ਉਹ ਹੀ ਮਾਰਿਆ ਮੇਰਾ ਪੰਜਾਬ ਕੀ ਤਮਾਮ ਵੀਡੀਓਜ਼ ਦੇਖਣ ਕੇ ਲਈ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰੇ ਔਰ ਬੈਲ ਕੇ ਆਈਕਨ ਕੋ ਪ੍ਰੈਸ ਕਰੇ ਤਾਂ ਕਿ ਹਮਾਰੀ ਆਨੇ ਵਾਲੀ ਤਮਾਮ ਵੀਡੀਓਜ਼ ਆਪ ਤੱਕ ਬਆਸਾਨੀ ਪਹੁੰਚ ਸਕੇ ਅਸਲਾਮ ਅਲੈਕਮ ਨਾਜ਼ਰੀਨ ਮੈਂ ਹੂੰ ਆਪਕਾ ਹੋਸਟ ਮੁਹੰਮਦ ਉਸਮਾਨ ਔਰ ਆਪ ਦੇਖ ਰਹੇ ਹੈ ਮੇਰਾ ਪੰਜਾਬ ਨਾਜ਼ਰੀਨ ਰਿਜ਼ਵਾਨਾ ਤਸ਼ੱਦਦ ਕੇਸ ਅੱਜ ਮੈਂ ਫਿਰ ਜਨਰਲ ਹਸਪੀਟਲ ਮੈਂ ਮੌਜੂਦ ਹੂੰ ਮੇਰੇ ਸਾਥ ਰਿਜ਼ਵਾਨਾ ਕੀ ਜੋ ਵਾਲਦਾ ਹੈ ਵੋ ਮੌਜੂਦ ਹੈ ਰਿਜ਼ਵਾਨਾ ਕਾ ਜੋ ਹੈ ਵੋ ਹੋਸ਼ ਆ ਚੁੱਕਾ ਹੈ ਇਨਸੇ ਜਾਣੇਂਗੇ ਕਿ ਰਿਜ਼ਵਾਨਾ ਜੋ ਹੈ ਅਭੀ ਕਿਸ ਹਾਲਤ ਮੇਂ ਹੈ ਔਰ ਉਸ ਕੀ ਅਭੀ ਜੋ ਕੰਡੀਸ਼ਨ ਹੈ ਵੋ ਸੀਰੀਅਸ ਹੈ ਜਾਂ ਨਹੀਂ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਰਿਜ਼ਵਾਨਾ ਹੁਣ ਕਿਸ ਹਾਲਤ ਅਭੀ ਥੋੜ੍ਹੀ ਬਹੁਤੀ ਹੈ ਠੀਕ ਬਿਹਤਰ ਹੈ ਤੋ ਉਸੀ ਚ ਹੀ ਹੈ ਜੀ ਉਹ ਕਹਿ ਰਹੇ ਉਸ ਇਸ ਤੋਂ ਬਾਹਰ ਨਿਕਲੇਗੀ ਨਾ ਫਿਰ ਅਸੀਂ ਤੁਸੀਂ ਸਮਝ ਸਕਦੇ ਵੀ ਸੀਰੀਅਸ ਨਹੀਂ ਖਤਰੇ ਤੋਂ ਬਾਅਦ ਹਾਂ ਫਿਰ ਅਸੀਂ ਖਤਰੇ ਤੋਂ ਬਾਅਦ ਉਹਦੇ ਟਾਈਮ ਸਾਹ ਬੰਦ ਹੋ ਜਾਂਦਾ ਕਿਸੇ ਟਾਈਮ ਕੁਛ ਹੋ ਜਾਂਦਾ ਉਹਦੇ ਸਰ ਤੇ ਜ਼ਖਮ ਆਏ ਸੀ ਉਹ ਜ਼ਖਮਾਂ ਦੀ ਕੀ ਹਾਲਤ ਹੈ ਇਸ ਟਾਈਮ ਕੀ ਡਾਕਟਰਾਂ ਨੇ ਕੀ ਟ੍ਰੀਟਮੈਂਟ ਕੀਤਾ ਟ੍ਰੀਟਮੈਂਟ ਕੀਤਾ ਪਰਸੋਂ ਉਹਨਾਂ ਨਾਲ ਸਫਾਈ ਕੀਤੀ ਬਹੁਤ ਕਿਆਰੇ ਕੀੜੇ ਨਿਕਲੇ ਨੂੰ ਜਰਾ ਬਹੁਤ ਪੀਕ ਵੀ ਬਹੁਤ ਨਿਕਲੀ ਕਿਆਰੇ ਪਿੱਛੇ ਸੇ ਵੀ ਸਾਰੀ ਪੀਕ ਨਾਲ ਭਰਿਆ ਸੀ ਉਹ ਬਹੁਤ ਉਹ ਖੁਦ ਕਹਿੰਦੇ ਨੇ ਇਤਨੀ ਪੀਕ ਨਿਕਲੀ ਕਿ ਉਹ ਦੇਖਿਆ ਨਹੀਂ ਜਾਂਦਾ ਸੀ ਡਾਕਟਰ ਵੀ ਕਹਿੰਦੇ ਮਤਲਬ ਸਰ ਦੀ ਸਫਾਈ ਵਗੈਰਾ ਹੋ ਗਈ ਹੁਣ ਰਿਜ਼ਵਾਨਾ ਜਿਹੜੀ ਗੱਲਾਂ ਕਰ ਲੈਂਦੀ ਹੈ ਬਾਤਚੀਤ ਤੁਹਾਡੇ ਨਾਲ ਹਾਂ ਮੇਰੇ ਨਾਲ ਕਰ ਲੈਂਦੀ ਕੁਛ ਰਿਜ਼ਵਾਨਾ ਨੇ ਕੀ ਦੱਸਿਆ ਕਿਸ ਤਰ੍ਹਾਂ ਉਸ 'ਤੇ ਜਿਹੜਾ ਤਸ਼ੱਦਦ ਜਿਹੜਾ ਕੀਤਾ ਗਿਆ ਇਹੀ ਦੱਸਦੀ ਅੰਮੀ ਜਿਸ ਦਿਨ ਦੀ ਗਈ ਉਹਨੇ ਨਾਖੂਨ ਖਿੱਚੇ ਦੋਨੋਂ ਨਾ ਮੀਆਂ ਬੀਵੀ ਨੇ ਬੈਠ ਕੇ ਦੋਨੋਂ ਫਿਰ ਡੰਡੇ ਵੀ ਰੋਜ਼ਾਨਾ ਮਾਰਦੇ ਰਹਿਣ ਰੋਜ਼ਾਨਾ ਡੈਲੀ ਇੱਕ ਦਿਨ ਹੀ ਨਾਗਾ ਪੈਣ ਫਿਰ ਦੰਦ ਵੀ ਉਹ ਚਮਚਿਆਂ ਨਾਲ ਤੋੜੇ ਇਹ ਜਗ੍ਹਾ ਵੀ ਸਾਰੇ ਡੰਡੇ ਸੋਟੇ ਜੋ ਉਸ ਦਰਾਨੀ ਨੂੰ ਮਿਲਿਆ ਉਹ ਹੀ ਮਾਰਿਆ ਬੈਡ ਵੀ ਮਾਰਿਆ ਬੈਡ ਉਹਦੇ ਆ ਸਾਰੇ ਹੀ ਟੁੱਟ ਗਿਆ ਕੀ ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕੀ ਵਜ੍ਹਾ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਬੱਚੀ ਨਾਲ ਇਸ ਤਰ੍ਹਾਂ ਬੁਰਾ ਸਲੂਕ ਕੀਤਾ ਕਿਉਂ ਮਤਲਬ ਕਿ ਕੋਈ ਬੱਚੀ ਨੇ ਕੋਈ ਗਲਤੀ ਕੀਤੀ ਸੀ ਬੱਚੀ ਕੋ ਤੁਸੀਂ ਪੁੱਛਿਆ ਕੋਈ ਗੱਲ ਹੋਈ ਜਾਂ ਬੱਚੀ ਨੇ ਤੁਹਾਨੂੰ ਦੱਸਿਆ ਕਿ ਕੁਛ ਵੀ ਮੈਂ ਨਹੀਂ ਕੀਤਾ ਲੇਕਿਨ ਫਿਰ ਵੀ ਉਹਨਾਂ ਨੇ ਜ਼ੁਲਮ ਕੀਤਾ ਉਹ ਕਹਿ ਰਹੀ ਹੈ ਬਸ ਸਫਾਈ ਤੋਂ ਹੀ ਮਾਰਦੀ ਸੀ ਵੀ ਸਫਾਈ ਕਿਉਂ ਨਹੀਂ ਅੱਛੀ ਕਰਦੀ ਤੁਸੀਂ ਸਫਾਈ ਕਿਉਂ ਅੱਛੀ ਨਹੀਂ ਕਰਦੀ ਇਸ ਲਈ ਮਤਲਬ ਕਿ ਸਾਰਾ ਜ਼ੁਲਮ ਕੀਤਾ ਹੋਰ ਕੋਈ ਵਜ੍ਹਾ ਨਹੀਂ ਵਿੱਚ ਤੋ ਫਿਰ ਭੁੱਖੀ ਪਿਆਸੀ ਵਿਚਾਰੀ ਰੱਖਿਆ ਬੜਾ ਤੁਹਾਨੂੰ ਸਾਰਾ ਗਲੈਂਟ ਵੀ ਦਿੱਤਾ ਜਿਸ ਤਰ੍ਹਾਂ ਦੀ ਉਹਦੀ ਲਾਤ ਸੀ ਪਾਣੀ ਵੀ ਨਹੀਂ ਘੁੱਟ ਜਨਾਨੀ ਨੇ ਪੀਣ ਦਿੱਤਾ ਖਾਣਾ ਛਾਣਾ ਵੀ ਨਹੀਂ ਦਿੰਦੇ ਨਾ ਖਾਣਾ ਵੀ ਕੁਛ ਨਹੀਂ ਦਿੰਦੇ ਉਹ ਕਹਿ ਰਹੀ ਮੈਂ ਇੰਨੀ ਤਰਸਦੀ ਹੁੰਦੀ ਸੀ ਮੈਨੂੰ ਕੁਛ ਮਿਲੇ ਖਾਣ ਨੂੰ ਅਤੇ ਕਿਸ ਤਰ੍ਹਾਂ ਮਤਲਬ ਕਿ ਉੱਥੇ ਜਿਹੜਾ ਜ਼ੁਲਮ ਕੀਤਾ ਗਿਆ ਉਹਦੇ ਮਤਲਬ ਕੰਧੇ ਵਗੈਰਾ ਤੋੜੇ ਗਏ ਉਹਦੇ ਬਾਰੇ 'ਚ ਉਹਨੇ ਦੱਸਿਆ ਮਤਲਬ ਕਿ ਕਿਸ ਤਰ੍ਹਾਂ ਮਤਲਬ ਉਹ ਕਹਿ ਰਹੀ ਫੁੱਟਬਾਲ ਮਾਰਦੇ ਹੁੰਦੇ ਸੀ ਡੰਡੇ ਇਸ ਤਰ੍ਹਾਂ ਇਹ ਮਾਰੇ ਨੱਕ 'ਤੇ ਮਾਰਿਆ ਉਹ ਜਿਹੜਾ ਲੂਣ ਮਿਰਚ ਵਾਲਾ ਡੰਡਾ ਨਹੀਂ ਹੁੰਦਾ ਉਹ ਨੱਕ 'ਤੇ ਮਾਰਿਆ ਨੱਕ ਦੀ ਵੀ ਹੱਡੀ ਟੁੱਟੀ ਹੋਈ ਇਹ ਜਗ੍ਹਾ ਵੀ ਹੱਡੀ ਟੁੱਟੀ ਪਿੱਛੇ ਇਹ ਵੀ ਹੱਡੀ ਟੁੱਟੀ ਬਾਜ਼ੂ ਦੋਨੋਂ ਦੀ ਹੱਡੀ ਟੁੱਟੀ ਹੋਈ ਆ ਅੱਛਾ ਉਂਗਲੀਆਂ ਦੀ ਵੀ ਇਹ ਜਗ੍ਹਾ ਤੋਂ ਹਾਂ ਇਹ ਵੀ ਹੈ ਅਤੇ ਇਹ ਵੀ ਲੱਤਾਂ ਟਾਂਗੇ ਵੀ ਅੱਛਾ ਅਬ ਉਨਕੀ ਜਾਨਿਬ ਸੇ ਜੱਜ ਔਰਸ ਕੀ ਜੋ ਫੈਮਿਲੀ ਹੈ ਉਹਨਾਂ ਦੀ ਜਾਨਿਬ ਤੋਂ ਅਗਰ ਤੁਹਾਨੂੰ ਕੋਈ ਡੀਲ ਜਾਂ ਤੁਹਾਡੇ ਨਾਲ ਕੋਈ ਪੇਸ਼ਕਸ਼ ਕੀਤੀ ਜਾਂਦੀ ਹੈ ਕਿ ਤੁਸੀਂ ਸਾਡੇ ਨਾਲ ਸੁਲਹਾ ਸਫਾਈ ਕਰ ਲਓ ਕੇਸ ਖਤਮ ਕਰ ਦਿਓ ਕੋਈ ਲੈ ਦੇ ਕੇ ਕੋਈ ਮਤਲਬ ਮਾਮਲਾ ਖਤਮ ਕਰ ਲਓ ਤਾਂ ਤੁਸੀਂ ਕੀ ਕਰਨਾ ਚਾਹੋਗੇ ਕਦੀ ਵੀ ਨਹੀਂ ਗਰੀਬ ਜ਼ਰੂਰ ਹਾਂ ਇਨਸਾਫ ਲਵਾਂਗੇ ਯਾਨੀ ਕਿ ਤੁਸੀਂ ਇਨਸਾਫ ਲੈਣਾ ਚਾਹੋ ਇਨਸਾਫ ਲਵਾਂਗੇ ਉਸੇ ਤਰ੍ਹਾਂ ਲਵਾਂਗੇ ਜਿਸ ਤਰ੍ਹਾਂ ਮੇਰੀ ਬੱਚੀ ਦੀ ਹਾਲਾਤ ਹੋਈ ਨਹੀਂ ਉਸ ਔਰਤ ਨੂੰ ਤਰਸ ਨਹੀਂ ਆਇਆ ਮੈਂ ਤਾਂ ਇਹ ਸੋਚ ਸੋਚ ਕੇ ਪਾਗਲ ਹੋ ਰਹੀ ਹਾਂ ਇੱਕ ਮਾਂ ਆਵੇ ਉਹਦੇ ਬੱਚੇ ਤਿੰਨ ਹੈ ਇਹੀ ਸਮਝ ਲੈਂਦੀ ਵੀ ਇਹ ਗਰੀਬ ਦੀ ਬੱਚੀ ਹੈ ਤਾਂ ਜ਼ੁਲਮ ਕਰਦੀ ਵੀ ਇਹਨਾਂ ਨਾਲ ਕੁਛ ਨਹੀਂ ਕਰਨਾ ਇਨਸ਼ਾਅੱਲਾ ਅੱਲਾ ਦੀ ਖੈਰ ਹੋਈ ਤਵੱਕੋ ਹੋਈ ਸਰ ਰੱਬ ਦੇ ਯਕੀਨ ਆ ਮੈਂ ਅਸੀਂ ਇਨਸਾਫ ਹੀ ਲੈਣਾ ਰਿਜ਼ਵਾਨਾ ਨਾਲ ਤੁਹਾਡੀ ਗੱਲ ਹੋਈ ਅਤੇ ਰਿਜ਼ਵਾਨਾ ਨੇ ਇਸ ਬਾਰੇ 'ਚ ਕੀ ਕਿਹਾ ਕਿ ਇਨਸਾਫ ਲੈਣਾ ਜਾਂ ਉਹ ਕੀ ਕਹਿੰਦੀ ਇਹਨਾਂ ਨੂੰ ਉਹ ਕਹਿੰਦੀ ਮਰੀਅਮ ਨਵਾਜ਼ ਨੂੰ ਵੀ ਕਹਿੰਦੀ ਹੈ ਮਰੀਅਮ ਨਵਾਜ਼ ਨੂੰ ਵੀ ਇਹੀ ਬਿਆਨ ਦਿੱਤਾ ਵੀ ਮੇਰਾ ਇਨਸਾਫ ਜਿਸ ਤਰ੍ਹਾਂ ਬਾਜੀ ਮੇਰੇ ਨਾਲ ਹੋਏ ਉਸੇ ਤਰ੍ਹਾਂ ਕਰਵਾਵੋਗੇ ਨਾ ਮਤਲਬ ਲੱਤਾਂ ਬਾਹਾਂ ਉਸ ਤਰ੍ਹਾਂ ਤੋੜਨੀ ਕਹਿ ਰਹੀ ਹੈ ਵੀ ਤੋੜਾਵੋਗੇ ਉਹ ਮੈਨੂੰ ਹੁਣ ਵੀ ਕਹਿੰਦੀ ਮੈਂ ਹੁਣ ਗਈ ਹਾਂ ਨਾ ਵੀ ਅਸੀਂ ਕਹੀਂ ਜਾਣਾ ਹੈ ਉਹ ਕਹਿੰਦੀ ਮੈਂ ਨਾਲ ਜਾਵਾਂਗੀ ਮੈਂ ਵੀ ਉੱਥੇ ਦੇਖਾਂਗੀ ਬਾਜੀ ਦੀਆਂ ਲੱਤਾਂ ਉਂਝ ਹੀ ਟੁੱਟਦੀਆਂ ਅਦਾਲਤ ਜਾ ਹਾਂ ਉਹ ਕਹਿ ਰਹੀ ਮੈਂ ਖੁਦ ਜਾਣਾ ਚਾਹੁੰਦੀ ਹਾਂ ਬੱਚੀ ਮਤਲਬ ਬੱਚੀ ਚੈਨ ਹੈ ਵੀ ਦੇਖਣਾ ਚਾਹੁੰਦੀ ਮੇਰੇ ਨਾਲ ਜ਼ੁਲਮ ਆਇਆ ਉਸੀ ਉਹਦੇ ਨਾਲ ਵੀ ਹੋਵੇ ਬੱਚੀ ਨੂੰ ਖਾਣ ਪੀਣ ਦੇ ਵਿੱਚ ਖਾਣਾ ਛਾਣਾ ਬੱਚੀ ਖਾ ਰਹੀ ਅਭੀ ਖਾਣਾ ਨਹੀਂ ਉਹ ਹਲਕੀ ਫੁਲਕੀ ਹੀ ਹੈ ਗਜ਼ਾ ਦੇ ਰਹਿਣ ਥੋੜ੍ਹੀ ਥੋੜ੍ਹੀ ਮਿਲ ਇੱਕੋ ਦਮ ਨਹੀਂ ਦੇਣੇ ਕਹਿ ਰਿਹਾ ਮੈਦਾ ਬਰਦਾਸ਼ਤ ਨਹੀਂ ਕਰਨਾ 7 ਮਹੀਨੇ ਸੇ ਭੁੱਖਾ ਵਾ ਮੈਦਾ ਬਿਲਕੁਲ ਸਾਫ ਹੈ 7 ਮਾਹ ਸੇ ਉਸੇ ਕੁਛ ਖਿਲਾਇਆ ਪਿਲਾਇਆ ਨਹੀਂ ਨਾ ਪਾਣੀ ਵੀ ਨਹੀਂ ਕੁੱਟ ਪਿਲਾਇਆ ਤਾਂ ਉਹਨੂੰ ਇਹਨਾਂ ਇਤਨੇ ਦਿਨ ਦੇ ਰਹੇ ਨੇ
खाना भी थोड़ा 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 खाना हाँ पचाना। डॉक्टर ने तुम्हें की दसिया कि मतलब किन्नी देर तक जरा इलाज मुआलजा मुकम्मल हो जाएगा तो सेहत याब वो तो कह रहा कोई पता नहीं है जो तो लत्तां दा भी करना बाहां दा भी करना सिर दा जो सर्जरी करनी है नक् की भी करनी है तो ए जगह की भी करनी सर्जरी तो जो सारी उदी पई है वो तो सिर्फ जख्म साफ कर दे पैन और तो कोई कुछ इलाज कर भी जख्म साफ हो बची है भी तकलीफ ना हो फिर जख्मों की बस वह इलाज कर और किसी चीज़ का नहीं अजय कर रहा। तुसी हकूमत तो की मुतालबा करना चाहोगे लास्ट मतलब जिस तरह मरियम नवाज इत्थे आई उन्होंने तुहानू यकीन दहानी करवाई कि तुहानू इंसाफ मिलेगा सुबह अदालत च कल पेशी है तो तुसी की चाहते हो कि तुहाडा की मतलब तुहानू किहड़ा इंसाफ होना चाहिए। असीं यही इंसाफ दो मी भी अंदर हो इंसाफ सानू मिले बच्ची का तो बच्ची भी सारी उम्र आते खुश होगी भी वाकई मैनू इंसाफ मिलिया पैसा तो आने जाने वाली चीज़ है पैसे में असीं कुछ नहीं जाने किसी सूरत दे विच तुसी डील नहीं करेंगे हम बस इंसाफ चाहिए सानू। चाइल्ड प्रोडक्शन जो ब्यूरो है उसकी जो चेयरमैन है उनका ये कहना है कि वो बच्ची की तहवील लेंगे आप जो हैं उन लोगों की उस बच्ची की अच्छी से देखभाल नहीं कर सकते इसके बारे में क्या कहेंगे आप बच्ची जो है अपनी वो उनके हवाले कर देंगे? नहीं जी कभी नहीं करेंगे सूरत में नहीं नहीं किसी सूरत में अपनी बच्ची की आप हिफाजत कर जान दी हैं बस इंसान मजबूरी भी होती है तो बल्कि बच्ची मैं कहीं नहीं जा दाँगी कोई बच्चा भी नहीं दाँगी। नाज़रीन आपने इनकी जो रिजवाना की वालदा हैं आपने इनके गुफ्तगू सुनी डॉक्टर्स जो हैं अभी उनके जो सर के ज़ख्म हैं वो साफ़ कर रहे हैं उसके बाद जो सर्जरी है उसका मरहला शुरू होगा जिसमें उसके तमाम जो अज़ा जो हड्डियां हैं जो तोड़ी गई हैं जो मामलात किए गए हैं उनकी सर्जरी की जाएगी और फिर जाके वो जो है सेहत याब हो सकेगी। अपनी राय का इजहार कमेंट सेक्शन में ज़रूर कीजिएगा और #टैग जस्टिस फॉर रिजवाना जो है उसको यूज़ करें ताकि इस बच्ची को इंसाफ मिल सके। अपने मेज़बान मोहम्मद उस्मान को इजाज़त दीजिए फिर मिलूंगा किसी नई वीडियो में तब तक के लिए आने के बाद।